लर्न पंजाबी विद जगजीत सर। इस चैनल विच आप सब दा एक बार फिर स्वागत है। इस तो पहला वीडियो आप जी देखो, मैं आपनू बेनती करदा हाँ कि नवीं वीडियो समय सिर प्राप्त कर ली साडे चैनल नू सबसक्राइब करो, नाल ही बैल आइकॉन दे बटन नू दबाओ। जेकर वीडियो आपनू पसंद आए तो लाइक करो, इस वीडियो नू होरां नाल वध तो वध शेयर करो। लर्न पंजाबी विद जगजीत सर चैनल के सारे दर्शकों विद्यार्थियों नूं सत श्री अकाल, वाहेगुरू जी का खालसा, वाहेगुरू जी की फतेह। अज असी नौवीं जमात का एक होर टॉपिक कर जा रहे व्याकरण में, जिसका हैडिंग है समासी शब्द। जो असी हिंदी के समासा वेखते हैं तो वह तो बहुत टिपिकल है, बहुत ज़्यादा जटिल लिया जाता, पर जो असी पंजाबी सिलेबस बारे देखते हैं तो समासी शब्दों को बड़े ईजी तरीके लिया जाता और वो तीन प्रश्न तुहानू आते हैं। इस करके समासी शब्द को तुसी ध्यान नाल करना क्योंकि बहुत ईजी है, तीन नंबर तुहाडे पक्के ही आणगे। हुण असी शुरू करते हैं भी समासी शब्द कहिंदे किन्नू ने। असी देखते हैं जो रचे हुए शब्द अगेतर, पिछेतर, संधि वाले शब्द, यह रचे हुए शब्द है, दो या दो तो ज़्यादा शब्दों को जोड़ के नवे बनाए जाते हैं, इस करके इसको रचित शब्द आखते हैं। जो रचित शब्द दो या दो तो वध शब्दों के मेल नाल बनता है, जो रचा हुआ शब्द दो या दो तो वध शब्दों के मेल नाल बनता है। और दूसरी गल है, इस विच कोई संबंधक या योजक नहीं वरता जाता, जिदा संबंधक दा मतलब दा, दे, दी, नू अते वगैरह, यह जिहड़े पर, फिर भी, किंतु, लेकिन, तां वी, यह जो शब्द ने इहदे विच बिल्कुल वरते नहीं जाते। हाँ, इस विच जोड़नी की वरतों यानी हाइफन छोटे जिहे डैश की दो शब्दों के विचकार जरूर होंदी है। और जो भी तुसीं समासी शब्द बनाओ, यह जोड़नी पानी बिल्कुल नहीं भुलना। जे जोड़नी पानी भुल गए तो थोड़ा नंबर कट्टे जा सकते, क्योंकि बोर्ड के पेपर में विशेष तौर पर निर्देशित होंगे भी जे बच्चे ने जोड़नी दा नहीं पाया तो नंबर कट्टने। इस करके आप जी ने इन समासी शब्दों के विचकार जोड़नी का निशान छोटा जिहा डैश वो जरूर पाना है। हुण असी समासी शब्दों के प्रकार करते हैं भी किस किस प्रकार के जो समासी शब्द ने वो साडे दृष्टि गोचरे ने, सानू नज़र आते हैं। असी सब तो पहले देखते हैं भी समानार्थक शब्दों का सुमेल, वो वाले शब्द जो आपस में इको वर्गे अर्थां वाले ने उन्होंने असी समानार्थक शब्दों का सुमेल आखते हैं। जिस तरह कहते कम धंधा, कम और धंधा का मीनिंग सेम है, असी कहने साख संबंधी दोनों का मतलब है रिश्तेदार, साख और संबंधी। फिर असं कहने भन्न तोड़ कर दी, भन्ना तोड़ना इको मीनिंग है किसी चीज़ का। विआह शादी, विआह और शादी इको वर्गे दो शब्द यानी समानार्थक शब्दों का सुमेल, और इन दे विचकार ए जोड़नी का निशान, यह साडे पहले समासी शब्द की पछाण है। असं फिर अगला करते हैं दो वख वख पद जोड़ के, दो वख वख शब्दों जोड़ के विच जोड़नी पा के, फिर असी देखते हैं अखंड पाठ। अखंड शब्द अलग है, पाठ शब्द अलग है, दोनों शब्दों जोड़ के डैश पा के, हाइफन पा के, जोड़नी पा के नवा शब्द बनाया। असं कहने पशु पंछी, पशु और पंछी दो अलग अलग शब्दों जोड़ के असी एक समासी शब्द बनाया। फिर लिखे लूण मिर्च, लूण अलग चीज़ है, मिर्च अलग चीज़ है, दोहां जोड़ के जोड़नी पा के एक नवा शब्द बनया लूण मिर्च, सब्जी विच पूरा है। फिर अगे जी स्वै जीवनी, स्वै अलग चीज़ है, जीवनी अलग शब्द है, दोहां जोड़ के डैश पा के स्वै जीवनी समासी शब्द बनाता। फिर असं देखते हैं तीसरा दो विरोधी अर्थां वाले शब्दों जोड़ के विच डैश पा के असी नवे शब्दों वेखते हैं। जिस तरह असी कहने जित हार, जित और हार विरोधी शब्द ने, दोहां दे विच डैश पाता, जित अते हार नूं जित हार बनाता। फिर इस देखा दिन रात, दिन अते रात विरोधी पद वाले विरोधी अर्थां वाले शब्द ने, दिन रात मेहनत करता है तो दिन रात जो शब्द है वह समासी शब्द की पछाण हो गई। फिर लिखा औखा सौखा होकर उसने अपना काम सारिया, औखा और सौखा अपोजिट यानी विपरीत अर्थ विरोधी शब्द ने, दोहां नूं इकट्ठा करके डैश पा के यह समासी शब्द बना दिता। फिर असं देखते हैं अगे पिछे, दोनों विपरीत शब्द ने, विरोधी ने, फिर भी उन्होंने इको थान लिया के डैश पा के एक अलग समासी शब्द बनाता। फिर असं देखते हैं एक सार्थक और एक निरार्थक, उन्हां दोहां शब्दों जोड़ के विच डैश पा के असी समासी शब्दों वेखते हैं। इत्थे लिखा पाणी धाणी, पाणी तो ठीक है और धाणी शब्द
ਇਹਦਾ ਮੈਨੂੰ ਤਾਂ ਮੀਨਿੰਗ ਨਹੀਂ ਆਉਂਦਾ। ਪਾਣੀ ਧਾਣੀ ਦੋਨੋਂ ਮਿਲ ਕੇ ਵੀ ਕਿਸੇ ਆਏ ਗਏ ਨੂੰ ਪਾਣੀ ਧਾਣੀ ਪੁੱਛ ਲਿਆ ਕਰੋ, ਯਾਨੀ ਰੋਟੀ ਪਾਣੀ ਪੁੱਛ ਲਓ। ਪਾਣੀ ਔਰ ਧਾਣੀ ਸਾਰਥਕ ਔਰ ਨਿਰਾਰਥਕ ਸ਼ਬਦ ਨੂੰ ਜੋੜ ਕੇ ਸਮਾਸੀ ਸ਼ਬਦ ਬਣਿਆ। ਫਿਰ ਅਸੀਂ ਲਿਖਿਆ ਬੱਚੇ ਨੇ ਬੜਾ ਰੋਲਾ ਰੱਪਾ ਪਾਇਆ। ਰੱਪਾ ਦਾ ਮਤਲਬ ਨਹੀਂ ਪਤਾ, ਰੱਪਾ ਇੱਕ ਨਿਰਾਰਥਕ ਸ਼ਬਦ ਹੈ, ਰੋਲਾ ਰੱਪਾ ਮਿਲ ਕੇ ਫਿਰ ਉਹ ਇੱਕ ਇਸ ਤਰ੍ਹਾਂ ਦਾ ਸਮਾਸੀ ਸ਼ਬਦ ਬਣ ਗਿਆ। ਫਿਰ ਅਸੀਂ ਦੇਖਦੇ ਹਾਂ ਬੱਚੇ ਉਹ ਤੁਸੀਂ ਰੋਟੀ ਰਾਟੀ ਖਾ ਲਈ ਹੈ, ਅਤੇ ਰੋਟੀ ਦਾ ਤਾਂ ਮੀਨਿੰਗ ਹੈ ਪਰ ਰਾਟੀ ਨਿਰਾਰਥਕ ਸ਼ਬਦ ਹੈ, ਦੋਨਾਂ ਨੂੰ ਜੋੜ ਕੇ ਸਮਾਸੀ ਸ਼ਬਦ ਅਸੀਂ ਵੇਖਦੇ ਹਾਂ। ਭੀੜ ਭੜੱਕਾ, ਭੀੜ ਤਾਂ ਹੈ, ਗੈਦਰਿੰਗ ਤਾਂ ਹੈ, ਮੌਬ ਤਾਂ ਹੈ, ਪਰ ਭੜੱਕਾ ਜੋ ਸ਼ਬਦ ਹੈ ਉਹਦੇ ਮੀਨਿੰਗ ਮੈਨੂੰ ਨਹੀਂ ਆਉਂਦੇ। ਇਸ ਤਰ੍ਹਾਂ ਸਾਰਥਕ ਅਤੇ ਨਿਰਾਰਥਕ ਸ਼ਬਦਾਂ ਨੂੰ ਮਿਲਾ ਕੇ ਵਿੱਚ ਡੈਸ਼ ਪਾ ਕੇ ਜੋੜ ਨਹੀਂ ਪਾ ਕੇ ਅਸੀਂ ਦੇਖਦੇ ਹਾਂ ਸਮਾਸੀ ਸ਼ਬਦ ਬਣੇ। ਫਿਰ ਅਸੀਂ ਦੇਖਦੇ ਹਾਂ ਵਾਕਾਂਸ਼ਾਂ 'ਤੇ ਆਧਾਰਿਤ, ਦੋ ਵਾਕ ਨੂੰ ਲੈ ਕੇ ਅਧੂਰੇ ਸੈਂਟੈਂਸ ਨੂੰ ਲੈ ਕੇ ਇੱਕ ਸ਼ਬਦ ਬਣਾ ਲਿਆ ਜਾਂਦਾ। ਦੇਸ਼ ਤੋਂ ਕੱਢਿਆ ਹੋਇਆ, ਦੇਸ਼ ਤੋਂ ਕੱਢਿਆ ਹੋਇਆ ਅਸੀਂ ਕਹਿੰਦੇ ਹਾਂ ਦੇਸ਼ ਨਿਕਾਲਾ, ਡੈਸ਼ ਪਾ ਤੀ। ਫਿਰ ਅਸੀਂ ਕਹਿੰਦੇ ਹਾਂ ਘੋੜੇ ਦੀ ਸਵਾਰੀ ਕਰਨਾ, ਘੋੜੇ ਦੀ ਸਵਾਰੀ, ਘੋੜ ਸਵਾਰੀ ਜਾਂ ਘੋੜ ਸਵਾਰ, ਘੋੜੇ ਦੀ ਸਵਾਰੀ ਕਰਨ ਵਾਲਾ ਪੂਰਾ ਵਾਕਾਂਸ਼ ਹੈ, ਅਸੀਂ ਲਿਖਦਾ ਘੋੜ ਸਵਾਰ ਵਿੱਚ ਪਾਤਰ ਡੈਸ਼। ਫਿਰ ਅਸੀਂ ਲਿਖਦੇ ਹਾਂ ਖੂਨ ਦਾ ਦਾਨ ਕਰਨ ਵਾਲਾ, ਪੂਰਾ ਵਾਕਾਂਸ਼ ਹੈ, ਪੂਰਾ ਸੈਂਟੈਂਸ ਨਹੀਂ ਹੈ ਪਰ ਇੱਕ ਵਾਕਾਂਸ਼ ਹੈ, ਖੂਨ ਦਾ ਦਾਨ ਕਰਨ ਵਾਲਾ ਅਸੀਂ ਕਹਾਂਗੇ ਖੂਨਦਾਨੀ, ਖੂਨ ਦਾ ਦਾਨ ਕਰਨਾ, ਖੂਨਦਾਨ ਡੈਸ਼ ਪਾਤਾ। ਫਿਰ ਅਸੀਂ ਲਿਖਦੇ ਹਾਂ ਖੇਡ ਦਾ ਮੈਦਾਨ ਵਿੱਚ ਪਾਉਂਦੇ ਹਾਂ, ਦਾਨ ਨੂੰ ਹਟਾ ਦਿੰਦੇ ਹਾਂ ਜਾਂ ਵਿੱਚ ਜਿਹੜੇ ਸੰਬੰਧਕ ਨੇ ਅਸੀਂ ਇਸ ਨੂੰ ਹਟਾ ਦਿੱਤਾ, ਫਿਰ ਵਾਕਾਂਸ਼ਾਂ ਤੋਂ ਅਸੀਂ ਬਣਾਇਆ ਖੇਡ ਮੈਦਾਨ ਵਿੱਚ ਡੈਸ਼ ਪਾਤਾ। ਫਿਰ ਅਸੀਂ ਦੇਖਦੇ ਹਾਂ ਇੱਕ ਹੀ ਸ਼ਬਦਾਂ ਦੇ ਦੁਹਰਾਵੇ ਬੜੀ ਵਾਰੀ ਦੇਖਣ ਨੂੰ ਮਿਲਦੇ ਨੇ, ਬੱਚਾ ਹੌਲੀ ਹੌਲੀ ਲਿਖਦਾ ਹੈ, ਹੌਲੀ ਹੌਲੀ ਦੋ ਇੱਕੋ ਵਰਗੇ ਸ਼ਬਦਾਂ ਦਾ ਦੁਹਰਾਵ ਹੈ, ਡੈਸ਼ ਪਾਤਾ। ਲੋਕ ਦਿਨੋਂ ਦਿਨ ਅਮੀਰ ਹੋਈ ਜਾਂਦੇ ਨੇ, ਦਿਨੋਂ ਦਿਨ ਇੱਕੋ ਵਰਗੇ ਸ਼ਬਦ ਰਿਪੀਟ ਹੋ ਰਹੇ ਨੇ ਇਸ ਕਰਕੇ। ਫਿਰ ਅੱਗੇ ਲਿਖਿਆ ਹੱਸ ਹੱਸ ਕੇ ਸਾਡਾ ਢਿੱਡ ਦਰਦ ਹੋ ਗਿਆ, ਹੱਸ ਹੱਸ ਦੋ ਇੱਕੋ ਵਰਗੇ ਸ਼ਬਦ ਨੇ, ਉਹਨਾਂ ਨੂੰ ਅਸੀਂ ਦੇਖਿਆ ਉਹਨਾਂ ਦੇ ਸਮਾਸੀ ਸ਼ਬਦ ਬਣਾ ਦਿੱਤੇ। ਇਹ ਸੀ ਸਾਡੇ ਸਮਾਸੀ ਸ਼ਬਦਾਂ ਦੇ ਬਾਰੇ ਜਾਣ ਪਛਾਣ। ਜਦੋਂ ਅਸੀਂ ਇਹਦੇ ਐਕਸਰਸਾਈਜ਼ ਦੇਖਦੇ ਹਾਂ ਫਿਰ ਸਾਨੂੰ ਪਤਾ ਲੱਗਦਾ ਹੈ ਸਮਾਸੀ ਸ਼ਬਦ, ਇੱਥੇ ਬਹੁਤ ਸਾਰੇ ਸਮਾਸੀ ਸ਼ਬਦ ਨੇ, ਜੋ ਮੇਰੇ ਕੋਲ ਪੁਸਤਕ ਹੈ, ਉੱਚੀ ਅਤੇ ਉੱਚੀ, ਉੱਚੀ ਉੱਚੀ, ਉੱਤਰ ਅਤੇ ਦੱਖਣ, ਉੱਤਰ ਦੱਖਣ ਵਿੱਚ ਡੈਸ਼ ਪਾਉਣਾ ਨਹੀਂ ਭੁੱਲਣਾ, ਜੋੜ ਨਹੀਂ ਪਾਉਣਾ, ਬਿਲਕੁਲ ਨਹੀਂ ਭੁੱਲਣਾ। ਬਹੁਤ ਸਾਰੇ ਸਿਆਹ ਵਰਗਾ ਕਾਲਾ, ਸਿਆਹ ਵਰਗਾ ਕਾਲਾ, ਅਤੇ ਸਿਆਹ ਕਾਲਾ ਨਹੀਂ, ਕਾਲਾ ਸਿਆਹ, ਸਿਆਹ ਦਾ ਮਤਲਬ ਬਿਲਕੁਲ ਕਾਲਾ। ਸ਼ਰਾਬੀ ਅਤੇ ਕਬਾਬੀ, ਸ਼ਰਾਬੀ ਕਬਾਬੀ ਵਿੱਚ ਡੈਸ਼ ਨਹੀਂ ਪਾਉਣਾ ਭੁੱਲਣਾ। ਕਮਾਈ ਕਰਨ ਵਾਲਾ ਪੁੱਤ, ਕਮਾਊ ਪੂਤ, ਥੋੜ੍ਹਾ ਚੇਂਜ ਕਰਕੇ ਅਸੀਂ ਲਿਖ ਦਿੱਤਾ। ਕਿਤਾਬਾਂ ਦਾ ਗਿਆਨ, ਅਸੀਂ ਲਿਖਾਂਗੇ ਕਿਤਾਬੀ ਗਿਆਨ ਵਿੱਚ ਡੈਸ਼ ਪਾਉਣਾ। ਕ੍ਰਿਸ਼ਨ ਦੀ ਲੀਲਾ, ਕ੍ਰਿਸ਼ਨ ਡੈਸ਼ ਪਾ ਕੇ ਲੀਲਾ। ਫਿਰ ਅਸੀਂ ਲਿਖਦੇ ਹਾਂ ਸੰਗੀ ਅਤੇ ਸਾਥੀ, ਸੰਗੀ ਸਾਥੀ ਵਿੱਚ ਡੈਸ਼ ਜ਼ਰੂਰ ਪਾਉਣਾ ਹੈ। ਕੱਪੜੇ ਨਾਲ ਛਾਣਿਆ ਹੋਇਆ, ਕੱਪੜੇ ਨਾਲ ਛਾਣਿਆ ਹੋਇਆ, ਕੱਪੜ ਛਾਣ, ਕੱਪੜੇ ਨਾਲ ਛਾਣਿਆ ਹੋਇਆ, ਕੱਪੜ ਛਾਣ। ਮਾਸ ਦਾ ਆਹਾਰ ਕਰਨ ਵਾਲਾ, ਮਾਸਾਹਾਰੀ ਵਿੱਚ ਡੈਸ਼ ਜ਼ਰੂਰ ਪਾਉਣਾ ਹੈ। ਮਾਇਆ ਦਾ ਜਾਲ, ਮਾਇਆ ਜਾਲ। ਫਿਰ ਅਸੀਂ ਲਿਖਦੇ ਹਾਂ ਮਾਨ ਅਤੇ ਸਨਮਾਨ, ਮਾਨ ਸਨਮਾਨ। ਫਿਰ ਲਿਖਿਆ ਵਿਸਾਹ, ਭਰੋਸੇ ਦਾ ਘਾਤ ਕਰਨ ਵਾਲਾ, ਵਿਸਾਹ ਦਾ ਘਾਤ ਕਰਨ ਵਾਲਾ, ਵਿਸਾਹ ਘਾਤੀ। ਫਿਰ ਅਸੀਂ ਲਿਖਿਆ ਵਿਦਿਆ ਦਾ ਦਾਨ ਕਰਨ ਵਾਲਾ, ਵਿਦਿਆਦਾਨੀ। ਇਸ ਤਰ੍ਹਾਂ ਵਿਦਿਆ ਦਾ ਦਾਨ ਕਰਨਾ, ਵਿਦਿਆਦਾਨ। ਵਿਰੋਧ ਅਤੇ ਵੈਰ, ਵੈਰ ਵਿਰੋਧ। ਵੇਲਾ ਅਤੇ ਕੁਵੇਲਾ। ਇਸ ਤਰ੍ਹਾਂ ਅਸੀਂ ਦੇਖਿਆ ਵੀ ਅਸੀਂ ਸ਼ਬਦਾਂ ਨੂੰ ਇਕੱਠੇ ਕਰਕੇ ਉਹਨਾਂ ਵਿੱਚ ਡੈਸ਼ ਪਾ ਕੇ ਇੱਕ ਨਵਾਂ ਸ਼ਬਦ ਜੋੜ ਲਿਆ, ਅਸੀਂ ਉਸਨੂੰ ਦੇਖਦੇ ਹਾਂ ਉਹ ਸਮਾਸੀ ਸ਼ਬਦ ਹੈ। ਅਤੇ ਆਪ ਜੀ ਇਸ ਦੇ ਬਾਰੇ ਆਪਣੀ ਵਿਆਕਰਨ ਦੀ ਕਿਤਾਬ 'ਚ ਹੋਰ ਬਹੁਤ ਸਾਰੇ ਸ਼ਬਦਾਂ ਦੇ ਦਰਸ਼ਨ ਕਰ ਸਕਦੇ ਹੋ, ਵੇਖ ਸਕਦੇ ਹੋ, ਉਸਦੀ ਪ੍ਰੈਕਟਿਸ ਕਰ ਸਕਦੇ ਹੋ। ਮੈਨੂੰ ਆਸ ਹੈ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗਾ। ਇਹਨਾਂ ਸਾਰੇ ਪੈਰਾਮੀਟਰ ਦੇ ਆਧਾਰ 'ਤੇ, ਇਹਨਾਂ ਸਾਰੇ ਭੇਦਾਂ ਦੇ ਆਧਾਰ 'ਤੇ, ਇਹ ਭੇਦ ਨਹੀਂ ਹੈ, ਇਹ ਇਹਨਾਂ ਦੀ ਜਾਣ ਇੰਟਰੋਡਕਸ਼ਨ ਹੈ, ਜਾਣ ਪਛਾਣ ਹੈ, ਅਸੀਂ ਇਹਨਾਂ ਦੇ ਆਧਾਰ 'ਤੇ ਦੇਖ ਸਕਦੇ ਹਾਂ। ਔਰ ਮੇਨ ਗੱਲ ਹੈ ਡੈਸ਼ ਪਾਉਣਾ ਨਹੀਂ ਭੁੱਲਣਾ, ਯੋਜਕ ਜਾਂ ਸੰਬੰਧਕ ਨਹੀਂ ਵਰਤਣੇ, ਔਰ ਇਹ ਦੋ ਸ਼ਬਦਾਂ ਤੋਂ ਵੱਧ ਸ਼ਬਦਾਂ ਦੇ ਮੇਲ ਨਾਲ ਬਣੇ ਨੇ, ਸਮਾਨ ਅਰਥਾਂ ਵਾਲੇ, ਵੱਖ ਵੱਖ ਪਦ ਜੋੜ ਕੇ, ਦੋ ਵਿਰੋਧੀ ਅਪੋਜ਼ਿਟ ਜੋੜ ਕੇ, ਸਾਰਥਕ ਅਤੇ ਨਿਰਾਰਥਕ ਜੋੜ ਕੇ, ਸੈਂਟੈਂਸ ਜਾਂ ਵਾਕਾਂਸ਼ ਨੂੰ ਜੋੜ ਕੇ, ਔਰ ਇੱਕ ਹੀ ਸ਼ਬਦ ਦੇ ਦੁਹਰਾਵ ਕਰਕੇ ਸਮਾਸੀ ਸ਼ਬਦ ਪੇਪਰਾਂ 'ਚ ਆਉਣਗੇ। 3 ਨੰਬਰ ਦੇ ਮੈਨੂੰ ਆਸ ਹੈ, ਉਹ 3 ਨੰਬਰ ਤੁਹਾਡੇ ਆਪਣੇ ਨੇ, ਤੁਸੀਂ ਮਿਹਨਤ ਕਰੋ। ਜੇ ਇਸ ਬਾਰੇ ਤੁਹਾਨੂੰ ਕੋਈ ਪ੍ਰਸ਼ਨ ਹੈ, ਕੋਈ ਸੁਝਾਅ ਹੈ, ਤਾਂ ਆਪਣੇ ਇਸ ਡਾਇਲੋਗਸ ਬਾਕਸ ਵਿੱਚ ਤੁਸੀਂ ਜ਼ਰੂਰ ਇਸ ਨੂੰ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਆਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈੱਲ ਆਈਕੋਨ ਦੇ ਬਟਨ ਨੂੰ ਦਬਾਓ। ਜੇਕਰ ਇਹ ਵੀਡੀਓ ਆਪ ਨੂੰ ਪਸੰਦ ਆਏ ਤਾਂ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ।